ਇਸ ਸਮੇਂ ਦੀਆਂ ਤਸਵੀਰਾਂ ਨੇ ਇਹ ਖਲਚੀਆਂ ਦੇ ਬਿਲਕੁਲ ਨੇੜੇ ਨੇ। ਇਹ ਰੋਡ ਦੀ ਜੇਕਰ ਮੈਂ ਗੱਲ ਕਰਾਂ ਤਾਂ ਜਲੰਧਰ ਦੀ ਤਰਫੋਂ ਇਹ ਰੋਡ ਜਿਹੜਾ ਹੈਗਾ ਅੰਮ੍ਰਿਤਸਰ ਜਾ ਰਿਹਾ ਸੀ ਕਿ ਇੱਥੇ ਇੱਕ HP ਨੰਬਰ ਜਿਹੜੀ ਬੱਸ ਹੈਗੀ ਆ ਉਸਨੂੰ ਅੱਗ ਲੱਗ ਜਾਂਦੀ ਆ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਸਹੀ ਤੌਰ ਦੇ ਉੱਤੇ ਫਿਲਹਾਲ ਹੁਣ ਤੱਕ ਪਤਾ ਨਹੀਂ ਲੱਗਿਆ, ਲੇਕਿਨ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਔਰ ਪੂਰੀ ਦੀ ਪੂਰੀ ਬੱਸ ਜਿਹੜੀ ਹੈਗੀ ਆ ਇੱਕ ਵਾਰੀ ਨਾਲ ਦੇ ਨਾਲ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਬਿਲਕੁਲ ਸੜ ਚੁੱਕੀ ਹੈ, ਬਿਲਕੁਲ ਕਹਿ ਸਕਦੇ ਹਾਂ ਕਿ ਰਾਖ ਹੋ ਚੁੱਕੀ ਹੈ। ਔਰ ਪੁਲਿਸ ਹਮਲਾ ਜਿਹੜਾ ਹੈਗਾ ਉਹ ਬਿਲਕੁਲ ਇੱਥੇ ਮੌਜੂਦ ਹੈ, ਨਾਲ ਹੀ ਫਾਇਰ ਬ੍ਰਿਗੇਡ ਦੀਆਂ ਕਰੀਬ 2 ਤੋਂ 3 ਗੱਡੀਆਂ ਜਿਹੜੀਆਂ ਹੈਗੀਆਂ ਹੈ ਉਹ ਇੱਥੇ ਮੌਜੂਦ ਨੇ। ਹੁਣ ਦੀ ਜੇਕਰ ਗੱਲ ਕਰਾਂ ਤਾਂ ਹਾਲੇ ਵੀ ਧੂੰਏ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਹੈ ਉਹ ਇੱਥੇ ਦਿਖਾਈ ਦੇ ਰਹੀਆਂ ਔਰ ਕਾਫੀ ਸਮੇਂ ਤੋਂ ਜਿਹੜੀ ਅੱਗ ਹੈਗੀ ਆ ਉਹ ਇੱਥੇ ਅਚਾਨਕ ਜਿਹੜੀ ਸੀਗੀ ਇਸ ਜਗ੍ਹਾ ਦੇ ਉੱਤੇ ਲੱਗੀ ਔਰ ਉਸ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਹੈਗਾ ਬਿਲਕੁਲ ਤੁਰੰਤ ਹਰਕਤ ਦੇ ਵਿੱਚ ਆਇਆ ਔਰ ਮੌਕੇ ਤੇ ਆਣ ਕੇ ਜਿਹੜਾ ਹੈਗਾ ਉਹਨਾਂ ਵੱਲੋਂ ਇਸ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਮੇਰੇ ਨਾਲ ਇਸ ਸਮੇਂ ਕਹਿ ਸਕਦੇ ਕਿ ਪੁਲਿਸ ਅਧਿਕਾਰੀ ਸੀਨੀਅਰ ਪੁਲਿਸ ਅਧਿਕਾਰੀ ਨੇ ਉਹ ਵੀ ਮੌਜੂਦ ਨੇ ਔਰ ਨਾਲ ਹੀ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੈਗੀਆਂ ਤੁਸੀਂ ਉਹ ਇੱਥੇ ਦੇਖ ਸਕਦੇ ਹੋ। ਮੇਰੇ ਨਾਲ DSP ਸਾਹਿਬ ਮੌਜੂਦ ਨੇ। DSP ਸਾਹਿਬ ਸਤਿ ਸ਼੍ਰੀ ਅਕਾਲ। ਸਰ ਕੀ ਮਾਮਲਾ ਹੈਗਾ, ਸਾਰਾ ਕਿਵੇਂ ਲੱਗੀ ਅੱਗ? ਬੱਸ ਆ ਰਹੀ ਸੀਗੀ ਜਲੰਧਰ ਸਾਈਡ ਤੋਂ ਜੀ, ਜਦੋਂ ਰੇਲਿੰਗ ਦੇ ਪੁਲੀ ਦੇ ਕੋਲ ਆਈ ਇਹਦਾ ਟਾਇਰ ਬ੍ਰਸਟ ਹੋ ਗਿਆ ਡਰਾਈਵਰ ਸਾਈਡ ਦਾ। ਅੱਛਾ ਜੀ। ਗੱਡੀ ਰੇਲਿੰਗ 'ਚ ਵੱਜੀ, ਤੁਰੰਤ ਗੱਡੀ ਨੂੰ ਅੱਗ ਲੱਗ ਗਈ। ਫਰੰਟ ਸਾਈਡ ਵੱਜੀ ਹੈ ਜੀ? ਹਾਂਜੀ ਹਾਂਜੀ, ਡਰਾਈਵਰ ਸਾਈਡ ਦਾ ਜਿਹੜਾ ਨਿਚਲਾ ਟਾਇਰ ਆ ਉਹ ਟਾਇਰ ਬ੍ਰਸਟ ਹੋ ਗਿਆ। ਇਹ ਤਾਂ ਸ਼ੁਕਰ ਹੈ ਕਿ ਟਾਇਰ ਬ੍ਰਸਟ ਕਰਕੇ ਰੇਲਿੰਗ ਦੇ ਨਾਲ ਲੱਗ ਗਈ, ਇਹ ਤਾਂ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਸੀ। ਕਿੰਨੀਆਂ ਸਵਾਰੀਆਂ ਸੀਗੀਆਂ ਇਹਦੇ ਵਿੱਚ? ਇਹਦੇ ਵਿੱਚ 22-23 ਸਵਾਰੀਆਂ ਸੀਗੀਆਂ, ਸਾਰੀਆਂ ਸਵਾਰੀਆਂ ਸੇਫ ਨੇ। ਇੱਕ ਲੇਡੀ ਸਵਾਰੀ ਦੇ ਮਾਮੂਲੀ ਜੇ ਜ਼ਖਮ ਆਏ ਨੇ, ਉਹ ਵੀ ਠੀਕ ਹੈ। ਕਿਹੜੀ ਜਗ੍ਹਾ ਤੋਂ ਆ ਰਹੀ ਸੀ ਬੱਸ? ਜਲੰਧਰ ਤੋਂ ਆ ਰਹੀ ਸੀ, ਪਿੱਛੋਂ ਹਿਮਾਚਲ ਦੀ ਹਮੀਰਪੁਰ ਡਿਪੂ ਦੀ ਬੱਸ। ਠੀਕ ਹੈ। ਹੁਣ ਸਾਰੀਆਂ ਸਵਾਰੀਆਂ ਜਿਹੜੀਆਂ ਸੇਫ ਨੇ? ਸਾਰੀਆਂ ਸੇਫ ਨੇ, ਇੱਕ ਸਵਾਰੀ ਸੀ ਉਹ ਨਾਲ ਹੀ ਜੰਡਿਆਲਾ ਗੁਰੂ ਹਸਪੀਟਲ 'ਚ ਹਸਪੀਟਲਾਈਜ਼ ਕਰਾ ਦਿੱਤੀ ਗਈ। ਬਾਕੀ ਜਿਹੜੀਆਂ ਸਵਾਰੀਆਂ ਉਹ ਭੇਜ ਦਿੱਤੀਆਂ? ਬਾਕੀ ਸਵਾਰੀਆਂ ਭੇਜ ਦਿੱਤੀਆਂ ਗਈਆਂ। ਕਿੰਨੇ ਕੁ ਚਿਰ ਹੋ ਗਿਆ ਜੀ? 1 ਘੰਟੇ ਦੇ ਕਰੀਬ ਹੋ ਗਿਆ ਜੀ। ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਇੱਥੇ ਆਈਆਂ? 2 ਗੱਡੀਆਂ ਆ ਗਈਆਂ ਸੀਗੀਆਂ, ਦੋਨਾਂ ਨੇ ਅੱਗ ਤੇ ਕਾਬੂ ਪਾ ਲਿਆ। ਮੌਕੇ ਦੇ ਉੱਤੇ SSF ਟੀਮ ਜਿਹੜੀ ਉਹ ਵੀ ਦਿਖਾਈ? ਮੌਕੇ ਤੇ SS ਟੀਮ ਤੋਂ ਪਹਿਲਾਂ ਪੁਲਿਸ ਦੀ ਟੀਮ ਪਹੁੰਚ ਗਈ ਸੀ। ਠੀਕ ਹੈ। ਥਾਣੇ ਤੋਂ ਪਹੁੰਚ ਗਈ ਸੀ ਪੁਲਿਸ। ਥਾਣਾ ਖਲਚੀਆਂ ਦੀ ਨਾ ਪੈਂਦੇ? ਹਾਂਜੀ ਹਾਂਜੀ ਹਾਂਜੀ, ਥਾਣੇ ਖਲਚੀਆਂ ਦੀ। ਹੁਣ ਤੱਕ ਕੋਈ ਇਹੋ ਹੀ ਕਾਰਨ ਸਾਹਮਣੇ ਆਇਆ ਹੈਗਾ ਜਿਹੜਾ ਟਾਇਰ ਬ੍ਰਸਟ ਹੋਣ ਕਾਰਨ ਹੀ ਗੱਡੀ ਨੂੰ ਅੱਗ ਲੱਗੀ ਆ? ਕਿਉਂਕਿ ਗੱਡੀ ਹੋਣੀ ਆ, ਗਰਮੀ ਦਾ ਮੌਸਮ ਆ, ਟਾਇਰ ਬ੍ਰਸਟ ਹੋਇਆ, ਜਿੱਦਾਂ ਟਾਇਰ ਬ੍ਰਸਟ ਹੋਇਆ ਨਾਲੇ ਫਲੇਮ ਹੋ ਗਈ ਤੇ ਗੱਡੀ ਜਿਹੜੀ ਨੁਕਸਾਨੀ ਗਈ। ਸਰ ਅੱਗ ਲੱਗਣ ਦੇ ਬੜੇ ਕਾਰਨ ਜਿਹੜੇ ਹੈਗੇ ਆ ਘਟਨਾਕ੍ਰਮ ਜਿਹੜੇ ਹੈਗੇ ਸਾਹਮਣੇ ਆ ਰਹੇ, ਕੀ ਲੱਗਦਾ ਹੈਗਾ ਕੀ ਕਾਰਨ ਹੈਗਾ? ਕਿਉਂਕਿ ਲਗਾਤਾਰ ਅੱਜ ਵੀ ਜਿਹੜੀ ਅਜਿਹੀ ਮੰਦਭਾਗੀ ਘਟਨਾ? ਮੌਸਮ ਬਹੁਤ ਗਰਮ ਆ, 48 ਡਿਗਰੀ ਦੇ ਕਰੀਬ ਦਾ ਟੈਂਪਰੇਚਰ ਆ ਤੇ ਨੈਸ਼ਨਲ ਹਾਈਵੇ ਤਾਂ ਵੈਸੇ ਪੱਕੀਆਂ ਸੜਕਾਂ ਹੁੰਦੀਆਂ ਨੇ, ਹੀਟ ਜਿਹੜਾ ਪ੍ਰਜ਼ਰਵ ਕਰਦੀ ਆ ਸੜਕ, ਉਹਦੇ ਕਾਰਨ ਜਿਹੜੀ ਆ ਅੱਗ ਲੱਗਦੀ ਆ। ਹੁਣ ਇਹ ਜਿਹੜਾ ਹੈਗਾ ਟ੍ਰੈਫਿਕ ਮੁਲਾਜ਼ਮ ਜਿਹੜੇ ਲੱਗੇ ਹੋਏ ਨੇ? ਟ੍ਰੈਫਿਕ ਨਾਰਮਲ ਆ ਤੇ ਬੱਸ ਨੂੰ ਵੀ ਜਲਦੀ ਜਿਹੜਾ ਆ ਹਟਾ ਦਿੱਤਾ ਜਾਏਗਾ ਰੂਟ ਤੋਂ। ਧੰਨਵਾਦ ਸਰ। ਤਾਂ ਦੇਖਿਆ ਕਿ ਇੱਥੇ ਪੁਲਿਸ ਟੀਮਾਂ ਜਿਹੜੀਆਂ ਹੈਗੀਆਂ ਤੁਰੰਤ ਮੌਕੇ ਦੇ ਉੱਤੇ ਪਹੁੰਚੀਆਂ ਔਰ ਇੱਕ ਵੱਡਾ ਜਾਨੀ ਨੁਕਸਾਨ ਜਿਹੜਾ ਸੀਗਾ ਉਹ ਇੱਥੇ ਹੋ ਸਕਦਾ ਸੀਗਾ, ਜਿਸ ਤੋਂ ਕਹਿ ਸਕਦੇ ਹਾਂ ਪੁਲਿਸ ਟੀਮ ਦੀ ਮੁਸਤੈਦੀ ਨਾਲ ਕਿਤੇ ਨਾ ਕਿਤੇ ਬਚਾਅ ਜਿਹੜਾ ਹੈਗਾ ਉਹ ਹੋ ਗਿਆ। ਔਰ ਨਾਲ ਹੀ ਬੱਸ ਦੀਆਂ ਤਸਵੀਰਾਂ ਦੀ ਜੇਕਰ ਗੱਲ ਕਰਾਂ ਤਾਂ ਉਹ ਵੀ ਨਾਲ ਨਾਲ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਬਿਲਕੁਲ ਬੱਸ ਜਿਹੜੀ ਹੈਗੀ ਆ ਉਹ ਸਵਾਹ ਹੋ ਚੁੱਕੀ ਹੈ ਔਰ ਅੰਦਰ ਦੀਆਂ ਤਸਵੀਰਾਂ ਹੈਗੀਆਂ ਬੱਸ ਦੀਆਂ ਉਹ ਵੀ ਦਿਖਾਉਣ ਦੀਆਂ ਨਾਲ ਨਾਲ ਕੋਸ਼ਿਸ਼ ਕਰਦੇ ਹਾਂ ਕਿ ਬਿਲਕੁਲ ਕਹਿ ਸਕਦੇ ਹਾਂ ਕਿ ਅੱਗ ਇੰਨੀ ਭਿਆਨਕ ਸੀ ਕਿ ਤੂੰ ਤੂੰ ਕਰਕੇ ਇਹ ਸਾਰੀ ਬੱਸ ਜਿਹੜੀ ਹੈਗੀ ਹੈ ਉਹ ਸੜ ਚੁੱਕੀ ਹੈ, ਟਾਇਰ ਬ੍ਰਸਟ ਹੋਣਾ ਕਹਿ ਸਕਦੇ ਹਾਂ ਕਿ ਉਸਦੇ ਕਾਰਨ ਇਹ ਅੱਗ ਲੱਗੀ ਸੀਗੀ। ਇਸ ਤਰਫ ਦੀ ਜੇਕਰ ਗੱਲ ਕਰਾਂ ਤਾਂ ਇੱਕ ਬਿਲਕੁਲ ਵੇਈ ਬਣੀ ਹੋਈ ਹੈ ਔਰ ਨਾਲ ਦੀ ਨਾਲ ਹੀ ਇੱਥੇ ਜਿਹੜੀਆਂ ਕਹਿ ਸਕਦੇ ਹਾਂ ਕਿ ਤਸਵੀਰਾਂ ਜਿਹੜੀਆਂ ਨੇ ਉਹ ਸਾਫ਼ ਬਿਆਨ ਕਰ ਰਹੀਆਂ ਨੇ ਕਿ ਕਿੰਨੀ ਭਿਆਨਕ ਇਹ ਅੱਗ ਸੀਗੀ। ਲੇਕਿਨ ਗਣੀਮਤ ਰਹੀ ਹੈਗੀ ਹੈ ਕਿ ਜਿਵੇਂ ਪੁਲਿਸ ਅਧਿਕਾਰੀ ਵੱਲੋਂ ਦੱਸਿਆ ਗਿਆ ਹੈਗਾ ਕਿ 22 ਤੋਂ 23 ਜਿਹੜੀਆਂ ਸਵਾਰੀਆਂ ਸਨ ਉਹ ਇਸ ਵਿੱਚ ਮੌਜੂਦ ਸਨ ਔਰ ਅੱਗ ਲੱਗਣ ਸਾਰ ਹੀ ਜਿਹੜਾ ਹੈਗਾ
ਉਹ ਬਿਲਕੁਲ ਮੁਸਤੈਦੀ ਦੇ ਨਾਲ ਬਾਹਰ ਨਿਕਲਦੇ ਹੈਗੇ ਆ ਔਰ ਇਸ ਦਰਮਿਆਨ ਕਹਿ ਸਕਦੇ ਹਾਂ ਕਿ ਜਾਨੀ ਨੁਕਸਾਨ ਤੋਂ ਬੇਸ਼ੱਕ ਵੀ ਬਚਾ ਰਿਹਾ ਔਰ ਪਿੱਛੇ ਦੇ ਟਾਇਰ ਜਿਹੜੇ ਹੈਗੇ ਉਹ ਵੀ ਨਾਲ ਨਾਲ ਦਿਖਾਵਾਂਗੇ ਕਿ ਕਾਫੀ ਸੇਕ ਜਿਹੜਾ ਹੈਗਾ ਹਲੇ ਵੀ ਇਸ ਜਗ੍ਹਾ ਦੇ ਉੱਤੋਂ ਨਿਕਲ ਰਿਹਾ ਹੈ ਔਰ ਦੋ ਤੋਂ ਤਿੰਨ ਜਿਹੜੀਆਂ ਹੈਗੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਜਿਹੜਾ ਹੈਗਾ ਹੈ ਇਸ ਅੱਗ ਤੇ ਕਾਬੂ ਪਾਇਆ ਗਿਆ। ਇੱਥੋਂ ਦੀ ਜੇਕਰ ਗੱਲ ਕਰੀਏ ਤਾਂ ਫਰਸ਼ ਜਿਹੜਾ ਹੈ ਬੱਸ ਦਾ ਬੁਰੇ ਤਰੀਕੇ ਦੇ ਨਾਲ ਸੜ ਚੁੱਕਾ ਹੈ। ਤਸਵੀਰਾਂ ਬਿਲਕੁਲ ਅੰਦਰ ਦੀਆਂ ਨੇ ਕਿ ਤਸਵੀਰਾਂ ਬਿਲਕੁਲ ਸਾਫ਼ ਕਰ ਰਹੀਆਂ ਨੇ ਕਿ ਕਿੰਨੀ ਭਿਆਨਕ ਜਿਹੜੀ ਹੈਗੀ ਹੈ ਇਹ ਅੱਗ ਹੈਗੀ ਹੈ। ਔਰ ਦੂਸਰੀ ਤਰਫ ਬੱਸ ਦਾ ਪਿਛਲੇ ਹਿੱਸੇ ਦੀ ਵੀ ਜੇਕਰ ਗੱਲ ਕਰੋਗੇ ਤਾਂ ਇਹ ਵੀ ਬਿਲਕੁਲ ਕੋਇਲਾ ਜਿਹੜਾ ਹੈਗਾ ਬੱਸ ਇਹ ਸਾਰੀ ਸਾਰੀ ਹੋ ਚੁੱਕੀ ਹੈ। ਹੁਣ ਦੀ ਜੇਕਰ ਗੱਲ ਕਰਾਂ ਤਕਰੀਬ ਦੋ ਥਾਣਿਆਂ ਦੀਆਂ ਜਿਹੜੀਆਂ ਪੁਲਿਸ ਪਾਰਟੀਆਂ ਨੇ ਉਹ ਮੌਕੇ ਦੇ ਉੱਤੇ ਮੌਜੂਦ ਨੇ। ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਇੱਧਰ ਦੀ ਜੇਕਰ ਗੱਲ ਕਰਾਂ ਤਾਂ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਪੁਲਿਸ ਦੀ ਮੁਸਤੈਦੀ ਦੇ ਨਾਲ ਫਾਇਰ ਬ੍ਰਿਗੇਡ ਦੀ ਮੁਸਤੈਦੀ ਦੇ ਨਾਲ ਬੇਸ਼ੱਕ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ ਹੈ। ਔਰ ਨਾਲ ਹੀ ਅੱਜ ਇਸ ਪੁਲਿਸ ਦੀ ਮੁਸਤੈਦੀ ਜਾਂ ਫਿਰ ਕਹਿ ਸਕਦੇ ਹਾਂ ਕਿ ਸਥਾਨਕ ਲੋਕ ਜਿਹੜੇ ਕਹਿੰਦੇ ਕਿ ਮੌਕੇ ਦੇ ਉੱਤੇ ਵੀ ਕੁਝ ਲੋਕ ਸੀਗੇ ਜਿਨ੍ਹਾਂ ਵੱਲੋਂ ਤੁਰੰਤ ਮਦਦ ਕੀਤੀ ਗਈ। ਸੂਤਰਾਂ ਅਨੁਸਾਰ ਕਿ ਮੌਕੇ ਦੇ ਉੱਤੇ ਜਿਹੜੇ ਲੋਕ ਲੰਘਦੇ ਜਦੋਂ ਉਹਨਾਂ ਨੇ ਬੱਸ ਨੂੰ ਅੱਗ ਲੱਗੀ ਦੇਖੀ ਉਹਨਾਂ ਵੱਲੋਂ ਵੀ ਤੁਰੰਤ ਜਿਹੜਾ ਮਦਦ ਜਿਹੜੀ ਹੈਗੀ ਆ ਇਹਨਾਂ ਦੀ ਕੀਤੀ ਗਈ ਹੈਗੀ ਔਰ ਜਾਨੀ ਨੁਕਸਾਨ ਤੋਂ ਫਿਲਹਾਲ ਇਸ ਜਗ੍ਹਾ ਦੇ ਉੱਤੇ ਬਚਾ ਰਿਹਾ ਹੈ। ਪੁਲਿਸ ਵੱਲੋਂ ਜਿਹੜਾ ਟ੍ਰੈਫਿਕ ਕਹਿ ਸਕਦੇ ਹਾਂ ਕਿ ਉਹ ਸਮੂਥਲੀ ਇੱਥੋਂ ਚਲਾਈ ਜਾ ਰਹੀ ਹੈ।